की हाल जी सारिया का, सारे भैन भरावां नूं मातावां बजुर्गां नूं सत श्री अकाल। वाहिगुरु जी का खालसा, वाहिगुरु जी की फतेह। आ जाओ जी, सफ़र दी करती शुरुआत, ते बाकी जानकारी सफ़र दे नाल नाल दिंदे आ। ते आपां गुरु घर दर्शन कर लए आ, ते गुरु चरणां 'च हाजरी लवा लई आ, ते फोन थले रह गया सी साइकिल ते, ते उह लैण आए सीगे, ते हुण आप जी नूं भी करवाउने आ दर्शन। गुरु घर सिंघ सभा गुरद्वारा पिंड रौड़की, ज़िला जलंधर, पंजाब। आ अपना घोड़ा, हाजरी घोड़े ने भी लवा ली है गुरु घर, तैयार वर तैयार खड़ा। तो आ जाओ हुण गुरु चरणा च हाजरी, वीडियो जरिए संगत जी आप जी भी लवा लो। सतनाम श्री वाहेगुरु जी, वाहेगुरु जी, तेरा ही आसरा मेरा मालका, तोरी रखी दास नूं थापड़ा दे के। वाहे गुरु, वाहे गुरु, वाहे गुरु। लो संगत जी, करो जी दर्शन, लवाओ गुरु चरणा च हाजरी। सतनाम श्री वाहेगुरु जी। दर्शन देख जीवा गुर तेरा, पूरन कर्म होए प्रभ मेरा। सतनाम श्री वाहेगुरु जी, वाहेगुरु जी। तन तन अकाल पुरख सच्चे पातशाह महाराज जी, सब ते मेहर भरिया हथ रखना, सारे संसार तंदुरुस्ती चढ़दी कला बख्शनी। आप जी दा आसरे नाले दास भी सफ़र ते चला, ते बस संग संग सहाई रहना, ते दास नूं थापड़ा दे के सफ़र वल तोरी रखना। करो जी दर्शन गुरद्वारा सिंघ सभा पिंड रौड़की, ज़िला जलंधर। पिंड रौड़की दा भी थोड़ा झाका मैं क्या दिखा दईए। हमने खड़ा शहीद सरदार शहीद भगत सिंह, ये साढ़े पिंड का झाका जी। देखो सारे तो सोहना पिंड मेरा, पिंड रौड़की। हां जी, पिंडों आप चले सके, पिंडो दिमाग च आया भी रुकना आप जाके गुरु घर आई आ, रोटी कितों खानी आ। फिर इदां दे टाइम दे पुराने बंदे चेते आते होंगे, फिर दिमाग च आया रिक्की का, सराड़ी वाले का, ये मित्र अपना पुराना आ। तो फिर इनू किया फोन, मैं भाभी कहा रोटी बना के रखे भी, मैं तेरे को आया दह मिनटा च। तो फिर इतने पहुंचे, रोटी पानी खाधा, तो हूँ एनर्जी पूरी डाउनलोड आ, हूँ भजाने घोड़ा तो मिलाने तू बी रिक्की। यह संगत आया मूँह नहीं धोता, वीडियो बन लग पी जान, दस दिना। तो यह अपना रिक्की भरा जिसे को आप हम रुके हैं, रोटी पानी खिलाता आनंद बजा पूरा, तू बैठ। रिक्की भाई भी अपने आंगू पहला पूरी चढ़ाई चाहिए सगा, जाने के नशे वाली जी कहना, मैं होर ना समझियो जिदा आपां करदे सी, इह भी करदा ही सगा, पर हुण देख ला जिंदगी किन्नी बदल गई है। की फर्क लगदा तैनूं फिर रिक्की होण वाली ते पहली वाली च? मूंह दान चक 10,000। तैनूं पता ही है भाई फर्क दा, तूं स्पीकर कीता यार। नहीं तैनूं की लगा आ, देख हुण पहला दा आ चीज कुछ नहीं हुंदियां सीगियां। देखो कबूतर बाई दे विच जाने के हुण बंदे इहनूं उस्ताद भी कहिंदे आ। ਜਦੋਂ ਆਪਾਂ ਗਲਤ ਕੰਮ ਕਰਦੇ ਸੀਗੇ, ਮੈਂ ਵੀ ਕਰਦਾ ਹੀ ਸੀ, ਜਦੋਂ ਆਪਾਂ ਗਲਤ ਕਰਦੇ ਲੋ, ਫੋਟੋਆਂ ਵੀ ਲੱਗੀਆਂ ਉੱਤੇ, ਤੇ ਬਾਈ ਦੇ ਹੋਰ ਪ੍ਰਾਈਜ਼ ਉੱਧਰ ਕਮਰੇ 'ਚ ਪਏ ਆ। ਤੇ ਹਾਂ, ਤੇ ਆਹ ਕਮਾਇਆ ਬਾਈ ਨੇ, ਹੁਣ ਜਦੋਂ ਵਧੀਆ ਜ਼ਿੰਦਗੀ ਜੀਣ ਲੱਗਾ, ਇੰਨਾ ਕੰਮ ਥੋੜ੍ਹਾ ਉੱਦਾਂ ਥੋੜ੍ਹਾ ਰਿੱਕੀ ਕਮਾ ਹੋਣਾ ਸੀ ਯਾਰ, ਜੇ ਉਹੀ ਜ਼ਿੰਦਗੀ ਰਹਿੰਦੀ ਆਪਣੀ। ਆਪਾਂ ਖਰਾਬ ਹੀ ਕੀਤਾ ਇੰਨਾ ਟਾਈਮ, ਹੁਣ ਜ਼ਿੰਦਗੀ ਦਾ ਸਵਾਦ ਆਉਂਦਾ ਕਿ ਨਹੀਂ ਆਉਂਦਾ? ਨਿਆਣੇ ਨਿੱਕੇ ਹੋਏ ਭਾਜੀ, ਹੁਣ ਕੁੜੀ ਬਣ ਗਈ ਹੈ।
ਵਧੀਆ ਵਧੀਆ ਟਾਈਮ ਦੇ ਨਾਲ ਆਪਾਂ ਜਾਣੀ ਕਿ ਲੈਣ ਤੇ ਆ ਗਏ ਆਹੋ ਆਹੋ ਤੇ ਕਿੰਨੇ ਗਏ ਹੁਣ ਕਬੂਤਰ ਕਬੂਤਰ ਭਾਜੀ ਸਾਰੇ ਵੱਡੇ ਜੋੜੇ ਦਾ ਹੈਗੇ ਬੰਦਾ 20 ਹੋਣੇ ਅੱਛਾ ਬੱਚੇ ਕਢਾਰੀ ਦੇ ਬਾਜੀਆਂ ਖੇਡਣ ਨੂੰ ਸਹੀ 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 ਤੇ ਆਉਣ ਵਾਲੇ ਕਿੰਨੇ ਜਿਹੜੇ ਬਾਜੀਆਂ ਦੇ ਛੱਡਦਾ ਉਹੀ ਬੱਚੇ ਹੋਣੇ ਆ 60-70 ਕੁ ਬੱਚੇ ਠੀਕ ਠੀਕ ਜੀ ਚਲੋ ਤੁਹਾਨੂੰ ਕਬੂਤਰ ਦਿਖਾ ਲਦੇ ਆ ਬਾਈ ਦੇ ਤੇ ਆਹ ਬਾਈ ਨੇ ਕਮਾ ਲਿਆ ਇੰਨਾ ਕਹੋ ਵਧਾਈਆਂ ਤੈਨੂੰ ਰਿੱਕੀ ਬਹੁਤ ਜਿਹੜੀ ਲਾਈਫ ਇੰਨੀ ਸੋਹਣੀ ਹੁਣ ਜੀ ਰਿਹਾ ਆ ਆ ਵੀ ਰੱਖਿਆ ਆਇਆ ਹੈ ਫੇ ਇਹ ਚੱਕ ਕੇ ਲੈ ਕੇ ਆਈ ਅੱਗੇ ਕੋਈ ਭਰਾਵਾ ਅੱਗੇ ਆਪਾਂ ਲੋਕਾਂ ਦੇ ਚੱਕਦੇ ਤੇ ਆਪਾਂ ਲੋਕਾਂ ਦੇ ਚੱਕਣੇ ਹੀ ਯਾਰ ਆਇਆ ਬਾਈ ਕੋ ਇੱਧਰ 2 ਫੁੱਟੇ ਇਹ ਆ ਇੱਕ ਬਾਈ ਦਾ ਆਇਆ ਕਬੂਤਰ ਹੀ ਕਬੂਤਰ ਕਬੂਤਰ ਮੇਰੇ ਕਈਆਂ ਦਿਨਾਂ ਦੀ ਤਾਂ ਸਲਾਹ ਸੀਗੀ ਮੈਂ ਸਪੈਸ਼ਲ ਵੀ ਆਉਣ ਨੂੰ ਫਿਰਦਾ ਮੈਂ ਯਾਰ ਇਕੱਲੇ ਕਬੂਤਰਾਂ ਦੀ ਬਣਾਉਣੀ ਆ ਠੰਡਾ ਰਵੇ ਹੈ ਨਾ ਤਾਂ ਕਰਕੇ ਲਾਇਆ ਬਣਾਇਆ ਨਾ ਉੱਤੇ ਉਹ ਮੂੰਹ ਕਾਲਾ ਪੂਰੀ ਨਜ਼ਰ ਵਾਲੇ ਇਹ ਬੱਚੇ ਆ ਨਾ ਕਬੂਤਰੀਆਂ ਤੇ ਬੱਚੇ ਅੱਛਾ ਅੱਛਾ ਕਬੂਤਰੀਆਂ ਤੇ ਬੱਚੇ ਆ ਜੀ ਆਹ ਬਹੁਤ ਸੋਹਣਾ ਲੱਗਾ ਜਿਹੜਾ ਮੈਂ ਉੱਤੋਂ ਠੰਡੀ ਰਵੇ ਛੱਤ ਨਾ ਆ ਵਿੱਚ ਵੀ ਤਾਂ ਮਿੱਟੀ ਦੀ ਲੇਪ ਕੀਤੀ ਆ ਨਾ ਆਹ ਲੱਗੀਆਂ ਛਤਰੀਆਂ ਕਬੂਤਰਾਂ ਦਾ ਸ਼ੌਂਕ ਤੇ ਪਾਲਣਾ ਖਾਲਾ ਜੀ ਦਾ ਬੜਾ ਆ ਬਹੁਤ ਔਖਾ ਆ ਖਰਚਾ ਨਾ ਜਿੱਦਾਂ ਤੂੰ ਭਾਸਮਾ ਦੱਸ ਕੇ ਹਟਿਆ ਇੱਦਾਂ ਇੱਦਾਂ ਦੀਆਂ ਦੇਣੀਆਂ ਪੈਂਦੀਆਂ ਉਹ ਤਾਂ ਬੰਦਾ ਨੀ ਖਾ ਸਕਦਾ ਹੈਗਾ ਹਨਾ ਯਾਰ 30-35 ਰੁਪਏ ਕਰ ਪਾਸਿੰਗ ਰਾਈਟ ਆਪਣੇ ਆ ਮੱਕੀ ਮਿਲਦੀ ਨਹੀਂ ਪਹਾੜੀ ਮੱਕੀ ਸਹੀ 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 ਨਹੀਂ ਵਧੀਆ ਹੋ ਗਿਆ ਨਾਲੇ ਮੇਰੀ ਵੀਡੀਓ ਵੀ ਬਣ ਗਈ ਚੱਲ ਫੇ ਸਤਿ ਸ਼੍ਰੀ ਅਕਾਲ ਕਹਦੇ ਹੁਣ ਸੰਗ ਦਾ ਹੈਗਾ ਬੜਾ ਛਿਦਰੀ ਆ ਇਹ ਪਰਤਾਪਰਾ ਤੇ ਆ ਚੱਲ ਜਾਂਦਾ ਰੋਡ ਜਲੰਧਰ ਇੱਦਾਂ ਹੀ ਆ ਚੱਲ ਜਾਂਦਾ ਰੋਡ ਨਕੋਦਰ ਨਕੋਦਰ ਤੋਂ ਜਲੰਧਰ ਵਾਲਾ ਰੋਡ ਇਹ ਤੇ ਆਪਾਂ ਸਾਹਮਣੇ ਇੱਧਰ ਟਰੱਕ ਖੜਾ ਆ ਆਪਾਂ ਉਸ ਰੋਡ 'ਤੇ ਜਾਵਾਂਗੇ ਪਿੰਡਾਂ ਵਿੱਚ ਦੀ ਆ ਅਤੇ ਪਿੰਡਾਂ ਵਿੱਚ ਦੀ ਪਹੁੰਚਾਂਗੇ ਆਪਾਂ ਪਹਿਲਾਂ ਕਾਲੇ ਸੰਘੇ ਪਹੁੰਚ ਗਏ ਆਪਾਂ ਪਿੰਡ ਸਿੱਧਵਾਂ ਦੋਨਾਂ ਅਤੇ ਦੁਕਾਨ ਦੱਸ ਪਈ ਸੀ ਆਪਾਂ ਨੂੰ ਜੂਸ ਦੀ ਅਤੇ ਮੈਂ ਕਿਹਾ ਹੁਣ ਐਨਰਜੀ ਡਾਊਨਲੋਡ ਕਰ ਲਈਏ ਚੰਗੇ ਦਿਨਾਂ ਬਾਅਦ ਘੋੜਾ ਭਜਾਉਣ ਲੱਗੇ ਹਾਂ ਅੱਜ ਥੋੜ੍ਹੀ ਜਿਹੀ ਥਕਾਵਟ ਮਹਿਸੂਸ ਹੋ ਰਹੀ ਆ ਹਾਂਜੀ ਸਫ਼ਰ ਰਹਿ ਗਿਆ ਆਪਣਾ 25 ਕਿਲੋਮੀਟਰ ਦਾ ਅਤੇ ਮੈਂ ਕਿਹਾ 10 ਮਿੰਟ ਹੁਣ ਕਰੀ ਸਾਹ ਲੈ ਲਈਏ ਹੈ ਨਾ ਅਤੇ 25 ਕਿਲੋਮੀਟਰ ਰਹਿ ਗਈ ਆ ਬਾਟ ਆਪਣੀ ਅਤੇ ਸਾਹ ਲੈ ਕੇ ਫੇਰ ਵੱਧਦੇ ਆਪਾਂ ਖੜ੍ਹੇ ਹਾਂ ਜੀ ਦਰਿਆ ਬਿਆਸ ਪੁੱਲ ਦੇ ਉੱਤੇ ਅਤੇ ਸਨਰਾਜ ਬਹੁਤ ਸੋਹਣਾ ਲੱਗਾ ਮੈਂ ਕਿਹਾ ਤੁਹਾਨੂੰ ਦਿਖਾ ਲਏ ਦਰਿਆ ਬਿਆਸ ਹਾਏ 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 ਕਿਆ ਨਜ਼ਾਰਾ ਆ ਨਜ਼ਾਰੇ ਆਈ ਜਾਂਦੇ ਆ ਅਤੇ ਚਾਣ ਆਪਾਂ ਦੇਣੇ ਕਿਉਂ ਆਇਆ ਹੋਇਆ ਕਿ ਨਹੀਂ ਸਵਾਦ ਦੇਖ ਕੇ
ਲਓ ਜੀ ਪਹੁੰਚ ਗਏ ਆਪਾਂ ਗੋਇੰਦਵਾਲ ਸਾਹਿਬ ਦਰਸ਼ਨੀ ਗੇਟ ਜਨਮ ਅਸਥਾਨ ਗੁਰੂ ਅਰਜਨ ਸਾਹਿਬ ਵੱਲੋਂ ਗੁਰੂ ਪੰਥ ਦੇ ਦਾਸ ਬਾਬਾ ਸੁਵੇਗ ਸਿੰਘ ਜੀ ਕਾਰ ਸੇਵਾ ਡੇਰਾ ਚਰਨਬਾਗ ਗੋਇੰਦਵਾਲ ਸਾਹਿਬ ਵਾਲੇ ਹੁਣ ਜਾਂਦੇ ਹਾਂ ਗੁਰੂ ਘਰ ਅਤੇ ਆਲਾ ਦੁਆਲਾ ਦੀਆਂ ਗੱਲ ਦਿਖਾ ਦਿੰਦੇ ਹਾਂ ਕਿ ਆਪਾਂ ਇਸ ਰੋਡ ਤੋਂ ਆਏ ਹਾਂ ਵਿਆਹ ਚੱਲ ਜਾਂਦਾ ਖਡੂਰ ਸਾਹਿਬ ਨੂੰ ਆਪਾਂ ਹੁਣ ਚੱਲਦੇ ਹਾਂ ਗੁਰੂ ਘਰ ਲਓ ਸੰਗਤ ਜੀ ਕਰੋ ਜੀ ਦਰਸ਼ਨ ਫਿਰ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ ਤੀਸਰੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਅਤੇ ਤੰਦਰੁਸਤੀ ਬਖਸ਼ਣ ਗੁਰੂ ਅਮਰਦਾਸ ਕੀ ਅਖਤ ਕਥਾ ਹੈ ਇੱਕ ਜਹਿ ਕੁਛ ਕਹੀ ਨਾ ਜਾਏ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਓ ਸੰਗਤ ਜੀ ਕਰੋ ਜੀ ਦਰਸ਼ਨ ਸਤਨਾਮ ਸ਼੍ਰੀ ਵਾਹਿਗੁਰੂ ਜੀ ਵਾਹਿਗੁਰੂ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ ਮੇਰ ਕਰਨੀ ਸੱਚੇ ਪਾਤਸ਼ਾਹ ਜੀ ਸਾਰੀ ਸੰਗ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀ ਹਾਂਜੀ ਜੀ ਗੁਰੂ ਘਰ ਆਪਾਂ ਦਰਸ਼ਨ ਵੀ ਕਰ ਲਏ ਗੁਰੂ ਚਰਨਾਂ 'ਚ ਹਾਜ਼ਰੀ ਵੀ ਲਵਾ ਲਈ ਅਤੇ ਜਿੰਨਾ ਹੋ ਸਕਿਆ ਵੀਡੀਓ ਜ਼ਰੀਏ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਅਤੇ ਬਾਕੀ ਸਵੇਰ ਨੂੰ ਇੱਕ ਵਾਰੀ ਫਿਰ ਗੁਰੂ ਚਰਨਾਂ 'ਚ ਹਾਜ਼ਰੀ ਲਵਾਵਾਂਗੇ ਅਤੇ ਨਾਲੇ ਕਰਾਂਗੇ ਦਰਸ਼ਨ ਅਤੇ ਜਿੰਨੀ ਜਾਣਕਾਰੀ ਹੋਈ ਇਤਿਹਾਸ ਬਾਰੇ ਉਹ ਆਪਾਂ ਸਵੇਰ ਨੂੰ ਸਾਂਝੀ ਕਰਾਂਗੇ ਤੁਹਾਡੇ ਨਾਲ ਯਾਨੀ ਕਿ ਕੱਲ੍ਹ ਦੀ ਵੀਡੀਓ 'ਚ ਅਤੇ ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਜੇ ਕੋਈ ਗਲਤ ਲੱਗਾ ਕੁਛ ਮਾੜੀ ਗੱਲ ਲੱਗੀ ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਆਪਾਂ ਉਹ 'ਚ ਸੁਧਾਰ ਕਰ ਲਵਾਂਗੇ ਅਤੇ ਕੀ ਦੂਜੀ ਗੱਲ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਬਾਕੀ ਆਪਣੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਵੀਡੀਓ ਦੇਖੀ ਹੈ ਨਾ ਅਤੇ ਉਹਨੇ ਹਾਲੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹਨਾਂ ਨੂੰ ਬੇਨਤੀ ਆਵੇ ਚੈਨਲ ਸਬਸਕ੍ਰਾਈਬ ਕਰੋ ਜੀ ਬੇਨਤੀ ਦਾਸ ਵੱਲੋਂ ਫਿਰ ਇੱਕ ਵਾਰੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬਾਕੀ ਮਿਲਦੇ ਹਾਂ ਫਿਰ ਕੱਲ੍ਹ ਨੂੰ ਜੀ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਲਦੇ ਹਾਂ ਜੀ ਸਵੇਰ ਨੂੰ